الرحمن الرحيم اللهم كن لوليك الحجة ابن الحسن صلواتك عليه وعلى آبائه في هذه الساعة وفي كل ساعة من ساعة الليل والنهار وليا وحافظا وقائدا وناصرا ودليلا وعينا حتى تسكنه ورزقه طوعا وتمتعه فيها طويلا يا رب محمد وآل محمد وعجل فرج آل محمد اللهم صل على محمد وآل محمد صلوات باواز بلند پر دعائے خداوند کریم جملہ مومنین و مومنات دی عبادت قبول فرمائے اللہ برادر محترم دا اہتمام قبول فرمائے جتنے مومنین و مومنات تشریف لائے او مالک دے بدلے تو اس سال کربلا و شام دا زوار بناوے کہیں جھولی پتر نہیں تا اللہ وارث عطا فرمائے کوئی تنگ دستین مالک رزق وسیع عطا فرمائے اللہ سارے حقیقی وارث سرکار دا جلد ظہور فرمائے انہ دعاواں دی قبولیت واسطے صلوات پڑھو یوں تو چلا تھا مانگنے جنت خدا سے میں یوں تو چلا تھا مانگنے جنت خدا سے میں لیکن کرب و بلا کو دیکھ کر نیت بدل گئی ہائے ہائے زندگی دعائے مالک تنو لے ونجے جیڑا کربلا جائیں نئے نوا کو مولا چا بناوے او کو حسین آ دے الحمدللہ بڑی قبول مجلس ماں حسین دی راضی ہونے جیڑا کربلا جائیں سہرا کو مولا بنا کے کربلا دی ریت کو خاک شفا چا بناوے او کو حسین آ دے بولے آلے ہو یہ جڑے آس پاس دے بیٹھے ہو اللہ تم دے وے رزق اربعین کرو کربلا چیلم کرے سو ڈھیر سارے چیلم دے دوار بیٹھن نجف اچھوں علی بادشاہ دا سلام کر کے کافلے ٹردن کربلا دے راہ تے پیدل نجف سرکار دے حرم تو حرم امام حسین 100 کلومیٹر نجف شہر تو باروں اگر کلومیٹر گنو تا امام حسین دے حرم تک بندے 87-88 کلومیٹر ممبر گوائے 87-88 کلومیٹر تک جندہ ہکو دسترخان چلے ان کو حسین آ دے جوانے ہمارے بابا جی ہکو دسترخان جنہی اکھا نال دیکھا ہیں اکھڑا سنے نا جنہا ویسو ہر قدم تے میرے گلنا تو یاد آسن 5-6 کروڑ مہمان 2 سال پہلے 5-6 کروڑ مہمان ہیں امام حسین علیہ السلام دے زوار اچھا ہر بندے دا مزاج ہک نہیں کوئی بندہ کھانا ہر بندہ ہک پسند نہیں کرنا کوئی سبزی کوئی دال کوئی مٹن کوئی مرغا کوئی مچھلی کوئی لسی کوئی دودھ ہی میں نا گھینا قرآن میں سر تے رکھ کے گل کراں 88 کلومیٹر تک جیڑے قدم تے حسین دے کہیں زوار ارادہ کیتے ہن مچھلی ہویا حسین اتھائی کھوائی ہے کہیں ارادہ کیتے ہن مرغا ہوئے حسین اتھائی کھوائے کہا ارادہ کیتے دودھ پیوان حسین اتھائیں جیڑا 5 کروڑ بندے کو ظاہرین دے مزاج مطابق کھانا کھواوے ان کو حسین آ دے میری محنت ہی اللہ گواہ پوری ہو گئی ماں حسین دی راضی ہونے اللہ بھائی جاندہ تمام قبول فرمائے جیسا رہے مولا دے مدا خان پڑھا نہ لے پہلے بھی موجود ہیں بڑے بھائی پہلے بھی موجود ہیں ہن بھی آگئے ہیں چھوٹے بھائی بھی بیٹھن تو میں جلسے علی مجلس پڑھا جی میں تو سونی مجلس سنی میری محنت اللہ گواہ پوری ہو گئی اللہ تو نے دیوے رزق جنہا ویسو نہ کر بھلا سرکار دا سلام کر کے نا او قبلہ بسم اللہ قبلہ پیرے ریاض شاہ صاحب بہت بڑے ذاکر حرم تو بیر جیڑے بازار چھے ویسو نا زیادہ پہ وکدن قفن دکھا کے شفا جیڑے نہیں مجھ سکتے ظاہرین کو تو ساں سب پیسے دینے میڈا کربلا دا قفن لے کے آویں
ਜਿਹੜਾ ਦੁਨੀਆ ਦੇ ਸ਼ੀਆ ਕੋ ਕਫਨ ਪਿਆ ਦਿੰਦੇ ਉਹਦੇ ਪੁੱਤਰ ਹੀ ਬੇਕਫਨ ਹੈ, ਉਹਦੇ ਵਿਰਾਹ ਹੀ ਬੇਕਫਨ ਹੈ। ਜਿਹੜਾ ਦੁਨੀਆ ਦੇ ਸ਼ੀਆ ਕੋ ਕਿਬਲਾ ਕਫਨ ਪਿਆ ਦਿੰਦੇ ਉਹ ਵਿਰਾਵਾਂ ਅਤੇ ਪੁੱਤਰਾਂ ਨਾਲ ਆਪ ਬੇਕਫਨ ਸੁੱਤਾ ਹੋਇਆ। ਸ਼ਲਾ ਹੈ ਕਬੂਲ ਹੋਵੇ ਇਹ ਹੈ ਦੇ ਬਦਲੇ ਮਾਲਕ ਇਹਨਾਂ ਨੂੰ ਇਤਨਾ ਰਿਸਕ ਦੇਵੇ, ਇਹ ਆਪਣੀਆਂ ਧੀਆਂ ਭੈਣਾਂ ਲੈ ਵਜਨ ਕਰਬਲਾ ਅਤੇ ਵੰਜ ਦੱਸਣ ਦੀਆਂ ਕੋਈ ਉਹ ਕਰਬਲਾ ਏ ਉਤ ਭੈਣ ਖੜੀ ਆਈ ਇਤ ਬਿਰਾ ਮਰੀਂਦਾ ਰਹੇ। ਬੋਲੇ ਹਲੇ ਉਹ ਕੋਈ 70 ਕਦਮ ਦਾ ਹੀ ਫਾਸਲਾ ਏ ਯਾਰ, 70 ਕਦਮ 'ਤੇ ਖੜੀ ਹੋਵੇ ਸੱਕੀ ਭੈਣ, ਸਾਹਮਣੇ ਮਰੀਂਦਾ ਹੋਵੇ ਸੱਕਾ ਅਤੇ ਤੱਸਾ ਬਿਰਾ। ਕੋਈ ਕਿਤਨੇ ਹੌਸਲੇ ਵਾਲੀ ਭੈਣ ਹੀ ਜਿਹਦਾ ਕਦਮ ਖਿਆਮ ਤੋਂ ਬਹਿਲ ਨਹੀਂ ਆਇਆ। ਸ਼ਲਾ ਹੈ ਕਬੂਲ ਆਉਂਦੇ ਅੱਲਾ ਤੁਹਾਨੂੰ ਦੇਵੇ ਰਿਸਕ ਮੇਰੀ ਵੱਧ ਦੁਆ ਹੀ ਨੇ। ਜਿਹੜਾ ਧੀਆਂ ਕੁੱਕਰ ਬਲਾ ਦਾ ਦਵਾਰ ਬਣਾ ਕੇ ਨੇ ਭਾਵੇਂ ਕਰਜ਼ਾ ਮੰਗਣਾ ਪਵੇ ਇੱਕ ਦਫ਼ਾ ਧੀਆਂ ਸ਼ਾਮ ਲੈ ਵਜੇ ਅਤੇ ਉਹਨਾਂ ਨੂੰ ਸ਼ਾਮ ਦੀਆਂ ਉਹ ਗਲੀਆਂ ਦਿਖਾਵੇ ਜਿੱਥੇ ਬੀਬੀਆਂ ਬਹਿ ਬਹਿ ਕੇ ਤੁਰੀਆਂ। ਦੁਆ ਮੰਗਦਾ ਤੁਹਾਡੀਆਂ ਧੀਆਂ ਦੀ ਇਸ ਵਾਸਤੇ ਜਿਹੜਾ ਆਪਣੀਆਂ ਧੀਆਂ ਅਤੇ ਭੈਣਾਂ ਨਾਲ ਲਾਵੇ ਨਾ ਅਤੇ ਬੰਦਾ ਤੁਰੇ ਬਾਜ਼ਾਰ ਸ਼ਾਮ ਵਿੱਚ ਉਹ ਵੇਲੇ ਪਤਾ ਲੱਗਦਾ ਸਜਾਦ ਕਿਤਨਾ ਔਖਾ ਟੁਰਾ ਹੋ ਸੀ ਜਿਹਦੇ ਨਾਲ ਤਤਹੀਰ ਦੀਆਂ ਵਾਰਸ ਫੁੱਫੀਆਂ ਨਾਲ ਮੈਂ ਨੌਕਰ ਆਵੇ। ਕਿਬਲਾ ਜੀ ਮੇਰੀ ਇੱਕ ਹਸਰਤ ਆਈ ਕਿਬਲਾ ਮੁਸਫੀ ਸਾਹਿਬ ਚਾਚਾ ਗੁਲਾਮ ਬਾਸ ਬਈ ਅਤਾ ਹੁਸੈਨ ਸਾਰੇ ਮੌਲਾ ਦੇ ਮਦਾ ਮੈਂ ਸਿੱਖਦਾ ਮੈਂ ਉਹ ਬਾਜ਼ਾਰ ਵੰਜ ਦੇਖਾਂ ਜਿੱਥੇ ਬੀਬੀਆਂ ਇਤਨਾ ਟਾਈਮ ਤੁਰੀਆਂ। ਮੈਂ ਸੋਚਿਆ ਮੈਂ ਪਤਾ ਨਹੀਂ ਕਿਤਨੇ ਕਿਲੋਮੀਟਰ ਲੰਬਾ ਬਾਜ਼ਾਰ ਹੋ ਸੀ। ਸੰਨ 2012 'ਚ ਪਹਿਲੀ ਦਫ਼ਾ ਦੁਆ ਮੇਰੀ ਕਬੂਲ ਹੋਈ। ਮੈਂ ਆਪਣੀਆਂ ਛੋਟੀਆਂ ਡੇਢ ਤਰੇ ਸਾਲਾਂ ਦੀਆਂ ਧੀਆਂ ਨਾਲ ਲਿਆ ਅਤੇ ਮੈਂ ਵੀ ਹਾਂ ਸ਼ਾਮ ਬਾਬਾ ਫੁੱਲ ਸ਼ਾਹ ਜੀ ਜਿਵੇਂ ਵੇਲੇ ਸੂਕੇ ਹਮੀਦੀਆ ਬਾਜ਼ਾਰ ਹੀ ਦਾਖਲ ਹੋਇਆ। ਮੈਂ ਟਾਈਮ ਨੋਟ ਕੀਤਾ ਜੀ ਬਾਜ਼ਾਰ ਹੀ ਸਕੋ ਕਿਤਨਾ ਟਾਈਮ ਲੱਗਦਾ। ਸਾਰੇ ਨਾਲ ਛੋਟੀਆਂ ਛੋਟੀਆਂ ਬੱਚੀਆਂ ਹਨ, ਆਰਾਮ ਨਾਲ ਬੱਚਿਆਂ ਦੇ ਨਾਲ ਨਾਲ ਟੁਰਦੇ ਗਏ। ਇਹ ਮੇਰਾ ਅਲਮ ਅਬਾਸ ਦੇ ਹੱਥੇ ਪੂਰਾ ਬਾਜ਼ਾਰ ਸਕੋ 11-12 ਮਿੰਟ ਲੱਗਣ ਅਸਾਂ ਸਾਰਾ ਬਾਜ਼ਾਰ ਅਬੋਰ ਕਰ ਗਏ। ਹੁਣ ਘੇਨਾ ਕੁਰਾਨ ਮੈਂ ਸਰ 'ਤੇ ਰੱਖ ਕੇ ਪੜ੍ਹਦਾ ਸਾਕੋ 12 ਮਿੰਟ ਲੱਗੇ ਹਨ। ਬੀਬੀਆਂ 3 ਨਹੀਂ ਬਾਜ਼ਾਰ ਚ ਬੀਬੀਆਂ ਦੀਆਂ ਉਹ ਬਾਜ਼ਾਰ ਵਿੱਚ ਮੈਂ 15 ਨਾ ਸੁਣੀ। ਜੀ ਖਾਨ ਜੀ, ਜੀ ਖਾਨ ਜੀ ਜਵਾਨੀ ਮਾਣੋ ਸ਼ਾਲਾ ਬੱਚੇ ਜੀ ਉਹਨੇ ਬੀਬੀਆਂ ਦੀਆਂ ਉਹ ਬਾਜ਼ਾਰ ਵਿੱਚ ਮੈਂ 15 ਅਜ਼ਾਨਾ ਸੁਣੀਆਂ। ਅੱਛਾ ਅੱਲਾ ਦੇਵੇਂ ਨੇ ਰਿਸਕ ਯਕੀਨਨ ਮਜਲਿਸ ਹੀ ਮੰਗੀ ਹੋਈ ਦੁਆ ਕਬੂਲ ਹੁੰਦੀ ਹੈ। ਤੁਸੀਂ ਵੈਸੋ ਸ਼ਾਮ ਕਰਬਲਾ ਸਾਰਾ ਦੀ ਮੁਅਜ਼ਮਾ ਸਹਿਣ ਦੀ ਬਾਰਗਾਹ 'ਚ ਵੱਡੀ ਸਹਿਣ ਕੋਲ ਬੇਸ਼ੱਕ ਬੈਠੇ ਰਵੇ। ਜਦੋਂ ਦੀਗਰ ਥੀ ਵੇ ਧੀਆਂ ਕੋ ਨਾਲ ਲਾਵੇਂ ਅਤੇ ਪੁੱਛਦੇ ਵਜਾ ਮੁਸਾਫਰਾਂ ਵਾਲਾ ਕਬਰਿਸਤਾਨ ਜਿੱਥਾਂ ਹੁਸੈਨ ਦੀ ਉਹ ਧੀ ਸੁੱਤੀ ਹੋਈ ਹੈ ਜਿਹਦੇ ਅੱਜ ਤਾਈਂ ਹੱਥ ਬੱਧੇ ਹੋਏ। ਮੇਰੇ ਕੋਲ ਪਤਾ ਤੁਸੀਂ ਸਖ਼ਤ ਨਹੀਂ ਵੇ ਸੁਣਦੇ, ਰਿਵਾਇਤ ਤਾਂ ਸੁਣ ਸੋ ਨਾ, ਇਹ ਮੇਰਾ ਅਲਮ ਤੇ ਹੱਥ ਹੈ ਸਹੀ ਰਿਵਾਇਤ ਹੈ। ਹਰ ਕੋਈ ਮਾਸ਼ਰ ਦੇ ਮੈਦਾਨ ਵਿੱਚ ਖੁੱਲ੍ਹੇ ਹੋਏ ਹੱਥਾਂ ਨਾਲ ਆ ਸੀ, ਹੁਸੈਨ ਦੀ ਧੀ ਬੱਧੇ ਹੋਏ ਹੱਥਾਂ ਨਾਲ ਆ। ਉਹ ਮੈਂ ਸਦਕਾ ਥੀ ਹਾਂ, ਉਹ ਮੈਂ ਸਦਕਾ ਥੀ ਹਾਂ, ਉਹ ਮੈਂ ਭੇਣਾਂ ਦੇ ਪਰਦੇ ਕੁਰਬਾਨ ਕਰਾਂ। ਅਸਾਂ ਸ਼ੀਆ ਰੋਂ ਹੀ ਨਹੀਂ, ਉਮਤ ਲੁੱਟਾ ਹੀ ਏ। ਮੈਂ ਵਹਿਣ ਸ਼ੁਰੂ ਪਿਆ ਕਰਨਾ ਜਲਸੇ ਵਾਲੀ ਮਜਲਿਸ ਹੈ, ਬਿਰਾ ਦੀ ਹਾਜ਼ਰੀ ਹੋ ਗਈ, ਹਿੱਕਾਂ ਜਾ ਗਈ, ਹਿੱਕ ਬਈਆ ਸੀ ਮੇਰਾ ਜ਼ਰੀਆ ਨਿਜਾਤ ਬਣਵੇ ਸੀ। ਉਮਤ ਲੁੱਟਾ ਹੀ ਏ, ਕਬਰਾਂ ਨਾਲ ਕਬਰਾਂ ਹੀ ਨਹੀਂ ਰਲੀਆਂ। ਇਹ ਇੱਕ ਗੱਲ ਸੋਚੋ ਨਾ, ਮਾਂ ਸੁੱਤੀ ਹੋਈ ਹੈ ਮਦੀਨੇ, ਬਾਬਾ ਹੈ ਨਜਫ, ਬਿਰਾ ਹਿਨ ਕਰਬਲਾ, ਭੈਣ ਮੈਂ ਸੁੱਤੀ ਹੈ ਸ਼ਾਮ। ਫਾਸਲਾ ਦੇਖੋ ਨਾ ਖਾਨ ਜੀ, ਕਬਰਾਂ ਨਾਲ ਕਬਰਾਂ ਹੀ ਨਹੀਂ ਰਲੀਆਂ। ਸਾਡੇ ਬੱਖਰ ਦੇ ਜ਼ਾਕਰ ਬਜ਼ੁਰਗ ਜ਼ਾਕਰ ਹਾਜੀ ਇਕਬਾਲ ਹੁਸੈਨ ਕੰਧਾਣੀ, ਉਹਨਾਂ ਮੈਨੂੰ ਇੱਕ ਗੱਲ ਸੁਣਾਈ ਹੈ। ਪਿਛਲੇ ਮਹੀਨੇ 'ਚ ਬੈਠੇ ਅਸੀਂ, ਉਹਨਾਂ ਫਰਮਾਇਆ ਮੈਂ ਰੂਸ, ਮੇਰਾ ਬੇਟਾ ਰਹਿੰਦਾ ਜੀ, ਮੈਂ ਕੋਲ ਲੈ ਗਿਆ ਸੈਰ ਉਹ ਤਫਰੀ ਵਾਸਤੇ। ਮੈਂ ਰੂਸ ਤੋਂ ਅਗਲੇ ਜਿਹੜਾ ਮੁਲਕ ਹੈ ਉੱਥੇ ਕੋਹ ਸੁਲੇਮਾਨ ਵੀ, ਮੈਂ ਆਖਿਆ ਮੈਂ ਰੂਸ ਤਾਂ ਆ ਗਿਆ, ਮੈਨੂੰ ਉੱਥੇ ਗਿਣ ਵਜੋ ਮੈਂ ਪਹਾੜ ਦੇਦਾਂ। ਮੈਨੂੰ ਲੈ ਗਏ ਪਹਾੜੀ ਦੇ ਉੱਤੇ ਇੱਕ ਮਜ਼ਾਰ ਹੈ, ਨਾਲ ਅੰਗਰੇਜ਼ ਬੈਠੇ, ਲੋਕ ਆਉਂਦੇ ਦੁਆ ਮੰਗਦੇ, ਮਨ ਤਾਂ ਮੰਨ ਕੇ ਤੁਰਦੇ ਪੈਣ। ਮੈਂ ਇੰਗਲਿਸ਼ 'ਚ ਅੰਗਰੇਜ਼ ਤੋਂ ਪੁੱਛੇ ਕਹਿੰਦੀ ਮਜ਼ਾਰ ਹੈ, ਉਹ ਅੰਗਰੇਜ਼ ਮੈਂ ਕੁਆ ਦੇ ਸਕੋ ਪਿਓ ਦਾਦਾ ਦੱਸਿਆ ਕੋਈ ਮਦੀਨੇ ਦੀ ਸਹੀ ਆਜ਼ਾਦੀ ਆਈ ਹੈ। ਪਤਾ ਨਹੀਂ ਅੱਲਾ ਰਾਸਣੀ ਤਾਂ ਕਿਵੇਂ ਆ ਦਫਲ ਹਿੰਮਤ ਨੇ ਲੁੱਟਾ ਹੀ ਨੇ ਜੋ ਕਬਰਾਂ ਨਾਲ ਕਬਰਾਂ ਹੀ ਨਹੀਂ ਰਲੀਆਂ। ਇਹੋ ਥੋੜ੍ਹਾ ਜ਼ੁਲਮ ਹੈ ਜੋ ਮਾਮਲ 53 ਹੈ ਅਤੇ ਬੱਚੇ 3 ਹੈ।
ਉਹ ਸ਼ਾਲਾ ਹੈ ਕਬੂਲ ਹੋਣੇ ਖਤਮ ਜਿਹੜੇ ਰੰਗ ਚ ਪੁਰਾਣੇ ਰੰਗ ਚ ਮੈਂ ਨੂੰ ਵਹਿਣ ਪੜਦਾ ਗਿਲ ਤ੍ਰੈ ਮਹਮਲ ਮਾ ਅਕਬਰ ਦੀ ਆਈਏ ਚੇਲਮ ਕਰਾ ਲੰਭਰਾ ਹਾਏ ਹਾਏ ਦਾਖਲ ਵੀਰ ਦੀ ਨਗਰੀ ਵਿੱਚ ਘਿਨ ਮਈਆ ਤਗਯੂਰ ਰਮਲਾ ਜੀ ਬਿਸਮਿਲਲਾ ਜੀ ਬਿਸਮਿਲਲਾ ਡਿਠਾ ਸੈਣ ਆਪਣੀ ਕੁਆ ਖਲਾਦਾਰੀ ਆਇਆ ਦਾ ਸੈ ਸੈ ਬਵਫਾ ਗਾਦੀਆ ਦਇਆ ਲਹਿਆ ਮੇਰੀ ਕਬਰੋਂ ਤੇ ਇੱਕ ਸਾਨੂੰ ਸਮਝ ਭਰਾ ਨੌਕਰ ਲਾਵੀ ਹਲ ਭਾਈ ਵਾਹ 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 ਆ ਖੜੀਏ ਸਰਹੱਦ ਕਰਬਲਾ ਤੇ ਇੱਕ ਵਹਿਣ ਪੜਾ ਯਾਰ ਬਜ਼ੁਰਗ ਦਾ ਕਰੀਵੇਂ ਪੜ੍ਹਦੇ ਆਉਂਦੇ ਆਏ ਜਨਾਬੇ ਜਾਬਿਰ ਅਲਮਾ ਵਾਲੇ ਦੀ ਮਜ਼ਾਰ ਨਾਲ ਸੁੱਤਾ ਹੋਇਆ ਈ ਤ੍ਰੈ ਮਾਮਲਾ ਤੇ ਦੀਦ ਪਈ ਤੁਰ ਪਏ ਮੁਸਾਫਾ ਕੀਤਾ ਬਸ਼ੀਰ ਨਾਲ ਜਨਾਬੇ ਸਜਾਦ ਨਾਲ ਆਦੇ ਮੁਸਾਫਿਰ ਪਰਦੇਸੀ ਅੱਜ ਤੂੰ ਪਹਿਲੇ ਕਦਾਂ ਈ ਨਗਰੀ ਚੋਂ ਗੁਜ਼ਰੇ ਹੋ ਗਰੀਬਾਂ ਦੇ ਸਾਲ ਪਹਿਲੇ ਜਾ ਮੇਰਾ ਦੇ ਤੱਡਾ ਜੰਗਲ ਆਈ ਹੁਣ ਮੁਹੱਲਾ ਏ ਵਾਹ ਵਾਹ ਸ਼ਾਲਾ ਹੈ ਕਬੂਲ ਉਹਨੇ ਇਹ ਨਗਰੀ ਦੇ ਵਾਰਸਾਂ ਦਾ ਡਰ ਏ ਕੋਈ ਸਵਾਰ ਗੁਜ਼ਰ ਨਹੀਂ ਸਕਦਾ ਬੀਬੀਆਂ ਟੁਰ ਸਕਦੀਆਂ ਤਲਹਾ ਨਹੀਂ ਤਾਂ ਬਾਰਾਂ ਮੀਲ ਦਾ ਵੱਲਾ ਮਾਰ ਤੁਰਨ ਦਾ ਨਾਮ ਏ ਮੋਹਰੀ ਮਾਮਲ ਚੋਂ ਆਵਾਜ਼ ਆਈਏ ਹੁਣ ਤੁਰਨ ਦੀ ਹੇਲਕ ਥਈਆਂ ਦੀਆਂ ਵਾਹ ਵਾਹ ਬੀਬੀਆਂ ਦੀਆਂ ਤੁਰਦੀਆਂ ਦਸਾ ਹੁਕਮ ਕਹਿੰਦਾ ਏ ਜਾਬਿਰਾ ਦੇ ਅਲਮ ਵਾਲੇ ਅੱਬਾਸ ਦਾ ਹੁਕਮ ਅਜਾ ਵਧੀਆ ਸੈਣੀ ਚੁੱਪਿਨ ਅਲਮ ਵਾਲੇ ਦੀਆਂ ਨੂਧੀਆਂ ਇੱਕ ਮਹਮਲ ਤੇ ਸਵਾਰ ਇੱਕ ਬਾਏ ਕੁਆ ਦੀਆਂ ਜਲਦੀ ਲਾਓ ਫੁੱਫੀ ਦੇ ਲਾਣ ਤੋਂ ਪਹਿਲੇ ਵਜੋਂ ਬਾਬੇ ਦੀ ਮਿੰਨਤ ਕਰੋ ਬਾਬਾ ਹੁਕਮ ਵਾਪਸ ਕਰ ਨਾ ਟੁਰਾ ਬਾਬਾ ਨਾ ਤੁਰਾ ਡਾਡੀ ਥੱਕੀ ਆਉਂਦੀ ਏ ਯਾ ਗੱਲ ਸੁਚੈਨੀਆਂ ਪਈਆਂ ਹੈ ਜਾਂ ਨਗਰੀ ਖੁਸ ਸਲਸਲਾ ਆਇਆ ਜਾ ਮੇਰਾ ਦੇ ਹਿਕਮੇ ਉੱਠਣਾ ਬਲਾ ਮੈਂ ਤੁਹਾਨੂੰ ਨਹੀਂ ਜਾਣਦਾ ਮੇਰੇ ਸਰਦਾਰ ਕਾਇਨਾਤ ਦੀ ਹਰ ਸ਼ੈ ਕੋ ਜਾਣਦਾ ਮੈਂ ਅਲਮਾ ਵਾਲੇ ਕੋ ਤੁਹਾਡੀ ਇਤਲਾਹ ਦੇਣਾ ਹੋ ਸਕਦਾ ਹੈ ਤੁਹਾਨੂੰ ਗੁਜ਼ਰਨ ਦੀ ਇਜਾਜ਼ਤ ਮਿਲ ਵਣੇ ਤਾਂ ਇਵੇਂ ਪਰਦਾਦਾਰ ਸਵਾਰ ਰੋਣੀ ਬੇਸ਼ੱਕ ਗੁਜ਼ਰ ਵਣ ਜਾਬਰ ਉਬਾਲੇ ਕਦਮ ਚੈਨ ਅਲਮਾ ਵਾਲੇ ਦੀ ਮਜ਼ਾਰ ਤੇ ਮੱਥਾ ਮਾਰ ਕੇ ਆ ਦੇ ਗਾਦੀ ਜਾਗੋ ਗਾਦੀ ਸ਼ਾਮ ਚੋਂ ਹੀ ਕਾਫਲਾ ਹੋਏ ਗਾਦੀ ਮੈਂ ਨਹੀਂ ਜਾਣਦਾ ਜਿਹੜੇ ਅਦਬ ਹਯਾ ਦੀ ਜ਼ਾਕਰੀ ਸੁਣਦੇ ਉੱਥੋਂ ਕੁਝ ਹੰਡੀਰ ਸਾਹਿਬ ਦਾ ਇੱਕ ਬੰਦ ਸੁਣਾਵਾਂ ਮੈਂ ਨਹੀਂ ਜਾਣਦਾ ਕੌਣ ਹੀ ਮਾਮਲ ਤਰਾਹੀਨ ਪਰਦਾਦਾਰ ਬਾਰਹਿਨ ਨੌ ਬੱਚੇ ਨੇ ਤੇ ਲੱਗਦੇ ਸਾਰੇ ਯਤੀਮ ਹਨ ਜੇ ਵੇਲੇ ਜਾਬੇ ਰੱਖੇ ਮੈਂ ਨਹੀਂ ਜਾਣਦਾ ਜੋ ਕੌਣ ਹਨ ਫਿਰਦੌਸੀ ਪਾਕਿਸਤਾਨ ਲਿਖੇ ਹਲ ਕਬਰ ਗਈਏ ਮੇਰੇ ਮੁਰਸ਼ਦ ਦੀ ਇੱਕ ਆਈਏ ਕੂਕ ਡੁੱਖਾਂ ਦੀ ਆਦੇ ਜਾਬਿਰ ਗੁਸਤਾਖ ਨਥੀ ਵੇ ਦਰੋਹੀ ਆਈ ਸਦੀਆਂ ਬਾਜ ਕਫਨ ਲਾਸ਼ਾਂ ਦੀ ਜਾਬਿਰ ਉਹ ਆਈ ਖੜੀਏ ਜਹਿੰਦੇ ਦਰ ਪਹਰੇ ਹਮ ਮੈਂ ਦੇਂਦਾ ਜਦਾ ਆਹਿਸ ਰੁੱਤ ਭਾਈਆਂ ਦੀ ਪੰਜ ਤਨ ਦੀ ਮਾਤਮਦਾਰ ਹੀ ਵੀ ਵੱਲੀ ਕੈਦ ਨਿਭਾ ਕੇ ਆਉਂਦੀ ਵੰਸ਼ ਸੈਣ ਆਈ ਖੜੀਏ ਕੁਆਕ ਬਾਣੀ ਦਾ ਪੁੱਤਰ ਪਿਆ ਦਈ ਮਾਂ ਤੇ ਖਾਲੀ ਵੱਲਣ ਦਾ ਵਾਸਤਾ ਹੀ ਉੱਠ ਨਾ ਲੈ ਮੇਰੀ ਕਬਰ ਤੇ ਉੱਠ ਬਲਾ ਮੇਰੀ ਕਬਰ ਫਿਰਾ ਦਾਦਾ ਨੂੰ ਸਮਝ ਕੇ ਆ ਲਾਇਆ ਉਹ ਬੁਲਿਆ ਲਿਆ ਮਲਕਾ ਸ਼ਰਮ ਹਯਾ ਦਾ ਉੱਠ ਬਾਂਦਾ ਪਿਆਈ ਮੇਰੀ ਸੈਨ ਦਰੀ ਅਬਾਲ ਤੋਂ ਲੈ ਕੇ ਆ ਦੀਏ ਉਹ ਵੀ ਸਲਾ ਮੁਸਾਫਰਾਂ ਦਾ ਬਿਸਮਿਲਲਾ ਜਰਨੈਲ ਫਿਰਾ ਸਲਾਮ ਮੁਸਾਫਰਾਂ ਦਾ ਬਿਸਮਿਲਲਾ ਜਰਨੈਲ ਫਿਰਾ ਆਇਆ ਸ਼ਾਮ ਦੀ ਕੈਦ ਨਿਭਾ ਖਲ ਬਈ
جی بسم اللہ جوانی مانے شل پوری بھی چھئی قبول ہوں نے جرنائل دی مزار حلی ہے جرنائل مزاری تڑپ دا پہ آئی انہوں ملکہ شرم و حیاء جی اللہ دی پہ آئی نو جوان کر کے آ دیئے حکام کسن کے بہو خوش تھائی یا دیکھ میں اٹھ تو لا پہیا آ گیا ہے ہون تو رانا دادا کھڑا بھائی ایمج میں جو بیٹھے ہو سن جنہاں دے پوتریاں دھیاں ہو سن ہر غیرت مند کو پتر نالو دھیاں نال پیار زیادہ ہوندا ہے جرنیل دی مزار ہلی ہرا لئیے تساں تاں والا او کیوں نہیں آئی جیندا میں ماشکی ایم اس لیے میری سائن دری تے جھڑیے رو کے آ دیے شمیر دیا چھڑکا تو ڈر گئی وچ زندہ نمسوں ماما گئی آئی آ شام دے وچ دفلا اللہ اللہ نہ تم ہے وہ ہم اپ فری کر دو اسے میں اپ اک بیٹھے ہیں لایا کہ فری کر اچھا ٹھیک ہے ٹھیک ہے ٹھیک ہے اے گنبد خضرا کے مکی میری مدد کر اے گنبد خضرا کے مکی میری مدد کر یا پھر یہ بتا کون میرا تیرے سوا ہے بخشش تیری آنکھوں کی طرف دیکھ رہی ہے موسن تیرے دربار میں چپ چاپ کھڑا ہے ذاکر اہل بیت ملک کے شبا ذاکر شہنشاہ مصاحب مصفر نغم چودھری عزاز گجر صاحب خطاب فرمائیں گے ان کے بعد ذاکر اہل بیت ملک کے شبا ذاکر شہنشاہ مصاحب بحر مصاحب شہنشاہ قصید جناب غلام باد فرید کا آف احمد برسیال ان کے بعد ذاکر اہل بیت ملک شبا ذاکر شہنشاہ مصاحب بحر المصاحب مصور غم سید زادہ سید الیاس راؤ تو ان کے بعد ذاکر اہل بیت ملک شبا ذاکر شہنشاہ قصید ملک مائل ناز ہستی جناب چودھری عطا حسین مہاجر آپ ثناواں خطاب فرمائیں گے ان کے بعد ذاکر اہل بیت ملک شبا ذاکر شہنشاہ صاحب سید زادہ سید الیا رضا شاہ بخاری خان سر ضلع بکر خطاب فرمائیں گے باواز بلند و صلوات چلو بسم اللہ اعلان کر دینا مہربانی فرماؤ جی انہوں نے بھی